ਸਾਡੀ ਲਾਈਨ 'ਚ ਆਇਆ ਮੈਂ ਹੈਰਾਨ ਹਾਂ ਕਿ ਇੰਨਾ ਲੰਬਾ ਸਮਾਂ ਕਿਉਂ ਲਾਇਆ ਕਿਉਂਕਿ ਇਹ ਪੁੱਛਣ ਦੇ ਮੁਤਾਬਕ ਇਹਨਾਂ ਦੇ ਕੋਲੋਂ ਇੱਕ ਕਤਲ ਹੋ ਗਿਆ ਅਣਪਛਾਤੇ ਵਿਅਕਤੀ ਦੇ ਕਤਲ ਦੇ ਸੰਬੰਧ ਵਿੱਚ ਪੁਲਿਸ ਨੇ ਚਾਰਜ ਕੀਤਾ ਜੇਲ੍ਹ ਦੇ ਵਿੱਚ 2.5 ਸਾਲ ਬੰਦ ਕੀਤਾ ਉਸ ਤੋਂ ਬਾਅਦ ਬਰੀ ਹੋ ਕੇ ਹੁਣ ਗੱਲ ਕਰ ਰਿਹਾ ਹੁਣ ਰੁੰਦਾ ਹੈ ਕਰਲਾਂਦਾ ਹੈ ਅਤੇ ਜਿੱਥੇ ਨੇ 12 ਲੱਖ ਰੁਪਈਆ ਉਹ ਆਪਣੇ ਪੇ ਨੂੰ ਦਿੱਤਾ ਹੈ ਰੂਪ ਸਿੰਘ ਨੂੰ ਇਹਨੇ ਵਿਆਹ ਕਰਾਉਣ ਤੋਂ ਪਹਿਲਾਂ ਉੱਥੇ ਕਿੰਨੇ ਲੱਖ ਦੀ ਕੋਠੀ ਵੀ ਆ ਉਹ ਆਪਣੇ ਨਾਂ ਕਰਾ ਚੁੱਕੀ ਆ ਮੁੜ ਕੇ ਫਿਰ ਦੁਬਾਰਾ ਧੋਖਾ ਦਿੱਤਾ ਇਹ ਕੋਠੀ ਜਿਹੜੀ ਹੈ ਕਿੰਨੇ ਦੀ ਬਣਾਈ ਤਾਂ ਫਿਰ ਦੁਬਾਰਾ ਉਹਨੇ ਆਪਣੇ ਨਾਂ ਕਰਾ ਲਈ ਆ ਕੀ ਉਹਦਾ ਇਕੱਲਾ ਹੈ ਜਾਂ ਤੇਰਾ ਤੁਹਾਡਾ ਨਾਂ ਵੀ ਵਿੱਚ ਉਹਦੇ ਹਲੋ ਬਲਕਾਨ ਜੀ ਆਪਣੇ ਜਿਹੜੀ ਕੋਠੀ ਤੁਸੀਂ ਬਣਾਈ ਸੀ ਇਹ ਕੋਠੀ ਜਿਹੜੀ ਹੈ ਤੁਹਾਡੇ ਵਾਈਫ ਦੇ ਨਾਂ ਇਕੱਲਿਆ ਜਾਂ ਤੁਹਾਡੇ ਵੀ ਨਾਂ ਹੈਗੇ ਇਹਦੇ ਵਿੱਚ ਹਾਂਜੀ ਹਾਂਜੀ ਮੇਰਾ ਨਾਂ ਹੈਗਾ ਜੀ ਮੈਂ ਰਜਿਸਟਰੀ ਕਰਾਈ ਜਿਹੜਾ ਕੈਨੇਡਾ ਬੈਠੀ ਜੀ ਮੇਰੀ ਫੋਟੋ ਲੱਗੀ ਹੈ ਰਜਿਸਟਰੀ ਤੇ ਮਤਲਬ ਉਹਦਾ ਨਾਂ ਤੁਸੀਂ ਵਿੱਚ ਪਾ ਦਿੱਤਾ ਹੈ ਮਤਲਬ ਹਾਫ ਉਹਦੀ ਹੈ ਪ੍ਰਾਪਰਟੀ ਨਾਲੇ ਉਹਦੇ ਨਾਲ ਕਹਿੰਦੇ ਉੱਥੇ ਬੈਠੀ ਕੈਨੇਡਾ ਬੈਠੀ ਜੀ ਇੰਡੀਆ ਬੈਠੇ ਨੇ ਮੈਂ ਉਹਦੇ ਨਾਂ ਕਰਾਤੀ ਜੀ ਉੱਥੇ ਬੈਠੇ ਨੇ ਨਹੀਂ ਇਹ ਬੈਠੇ ਨੇ ਨਾਂ ਕਰਾਤੀ ਪਰ ਤੇਰਾ ਨਾਮ ਵੀ ਕੋਠੀ ਵਿੱਚ ਹੈ ਜਾਂ ਨਹੀਂ अपनी कोठी बनाई किन्ने दी बनी कोठी ये कोठी तो लाया सी घट्टो घट्ट 15 लाख रुपया 5 लाख रुपया 3 लाख की जगह 18 लाख रुपया 18 लाख की कोठी भी अपने ना करा गई तेरा नाम बच नहीं होते ਨਹੀਂ ਜੀ ਮੇਰਾ ਨਾਂ ਕੱਲਾ ਪਿੱਛੇ ਇੰਦਰਜੀਤ ਕੌਰ ਪਤੀ ਬਲਕਰਮ ਸਿੰਘ ਇਹ ਮਤਲਬ ਦੋਨਾਂ ਦੀ ਕੋਠੀ ਆ ਤੇ ਤੁਹਾਡੀ ਮੈਰਿਜ ਰਜਿਸਟਰ ਹੋਈ ਸੀ ਇੰਡੀਆ ਵਿੱਚ ਹਾਂ ਜੀ ਮੈਂ ਤੁਹਾਨੂੰ ਫੋਟੋ ਦੇ ਜੀ ਉਹ ਮੈਰਿਜ ਵਾਲੀ ਉੱਤੇ ਫੋਟੋ ਓਕੇ ਸੋ ਹੁਣ ਵਾਈਫ ਨੇ ਤੁਹਾਡੀ ਨੇ ਵਿਆਹ ਕਰਾ ਲਿਆ ਦੂਜਾ ਜਾਂ ਨਹੀਂ ਇਸ ਬਾਰੇ ਵੀ ਮੈਨੂੰ ਨਹੀਂ ਪਤਾ ਐਨ ਝੂਠ ਮਾਰਾ ਜੀ ਮੈਂ ਸੋ ਤਰ ਕੁਛ ਨਹੀਂ ਪਤਾ ਜਿਹੜੀ ਤੁਹਾਡੀ ਮਾਸੀ ਆ ਮਾਸੀ ਦਾ ਮੁੰਡਾ ਆ ਉਹਦੇ ਰਿਸ਼ਤੇਦਾਰ ਨਹੀਂ ਆ ਤੂੰ ਆਪਣੀ ਮਾਸੀ ਦੇ ਮੁੰਡੇ ਨਾਲ ਨਹੀਂ ਗੱਲਬਾਤ ਕਰਦਾ ਉਹਨਾਂ ਨਾਲ ਵੀ ਸ਼ੁਰੂ ਜਦੋਂ ਇੱਥੇ ਜਾਵੜੀ ਨੇ ਕਰੇ ਲੜ ਕੇ ਇਹਨਾਂ ਨਾਲ ਕੋਈ ਕੰਟੈਕਟ ਨਹੀਂ ਹੈਗਾ ਕੋਈ ਲੈਣ ਦੇਣ ਨਹੀਂ ਇਹਨਾਂ ਦਾ ਹੀ ਲੈਣ ਦੇਣ ਹੈ ਜਾਂ ਨਹੀਂ ਪਰ ਮੇਰਾ ਸਵਾਲ ਇਹ ਨਹੀਂ ਹੈ ਪਰ ਇਹ ਤਾਂ ਪਤਾ ਹੁੰਦਾ ਰਿਸ਼ਤੇ ਵਿੱਚ ਕਿ ਹਾਂ ਕੁੜੀ ਨੇ ਹੋਰ ਵਿਆਹ ਕਰਾ ਲਿਆ ਕੋਈ ਮੇਰੇ ਇਹਨਾਂ ਨਾਲ ਗੱਲ ਹੀ ਨਹੀਂ ਹੋਈ ਮੈਂ ਸੱਚੀ ਗੱਲ ਦੱਸਾਂ ਮੈਂ ਜਿਉਂ ਜਾਵੜੀ ਮੇਰੇ ਕੰਟੈਕਟ ਸਾਰਿਆਂ ਨੂੰ ਟੁੱਟ ਗਿਆ ਆਓ ਅਸੀਂ ਪਬਲਿਕ ਵੀ ਲੈਣੀ ਚਾਹਾਂਗੇ ਕਿ ਇਹਨਾਂ ਹਾਲਾਤਾਂ ਵਿੱਚ ਹੀ 12 ਸਾਲ ਬਾਅਦ ਐਡਾ ਲੰਬਾ ਸਮਾਂ ਆਇਆ ਸੀ ਕਿਵੇਂ ਕਿਸੇ ਮਦਦ ਕਰ ਸਕਦੇ ਹਾਂ ਵੀ ਹੈਲਪਲੈਸ ਪਰ ਦੂਜੀ ਕਿੰਨੀ ਵੱਡੀ ਗਲਤੀ ਕੀਤੀ ਕਿ 12 ਲੱਖ ਰੁਪਏ ਦਿੱਤਾ 2012 ਵਿੱਚ ਤਾਂ 2000 ਕਿੰਨੇ ਵਿੱਚ ਆਣ ਕੇ ਕੋਠੀ ਨਾ ਕਰਾ ਤੇ ਫਿਰ 2017 ਵਿੱਚ ਫਿਰ ਕੋਠੀ ਨਾ ਕਰਾਤੀ ਕੋਈ 18 ਲੱਖ 20 ਲੱਖ ਦੀ ਹਾਂਜੀ ਤੇ ਇਹਨੂੰ ਆਪਣੀ ਸੱਸ ਦਾ ਨਾਂ ਨਹੀਂ ਪਤਾ ਤੇ ਇਹਨੂੰ ਇਹ ਨਹੀਂ ਪਤਾ ਕਿ ਮੇਰੀ ਸ਼ਾਦੀ ਕਿਹੜੇ ਬੈਂਕ ਠਾਲ ਵਿੱਚ ਹੋਈ ਹੈ ਇਹ ਵੀ ਨਹੀਂ ਪਤਾ ਸੋ ਇਹਨੂੰ ਇਹ ਨਹੀਂ ਪਤਾ ਕਿ ਇਹਦੀ ਵਾਈਫ ਹੈ ਮਤਲਬ ਸੱਸ ਸਹੁਰੇ ਦਾ ਨੰਬਰ ਕੀ ਹੈ ਔਰ ਪੁਲਿਸ ਨੂੰ ਕੇਸ ਨਹੀਂ ਦਿੱਤਾ ਸੋ ਇਸ ਮਾਮਲੇ ਵਿੱਚ ਅਸੀਂ ਪਬਲਿਕ ਵੀ ਲੈਣੀ ਚਾਹਾਂਗੇ ਕਿ ਇਹ ਮੁੰਡੇ ਨੂੰ ਅਸੀਂ ਭੋੜਾ ਕਹੀਏ ਜਾਂ ਲੱਗਦਾ ਆ ਕਿ ਸੱਚਮੁੱਚ ਹੀ ਇਹਨੇ ਜੋ ਝੂਠ ਬੋਲਿਆ ਸੀ ਇਹਦੇ ਕਹਿਣ ਦੇ ਮੁਤਾਬਕ ਕਿ ਮੈਂ ਤਾਂ ਨਸ਼ਾ ਕਰਦਾ ਹਾਂ ਤੂੰ ਸੱਚੀ ਮੇਰੇ ਨਾਲ ਵਿਆਹ ਕਰਾਉਣਾ ਆ ਉਹ ਕਹਿੰਦੀ ਹਾਂ ਮੈਂ ਰੀਲ ਸ਼ਾਦੀ ਕਰਾਉਣੀ ਆ ਮੈਨੂੰ ਲੱਗਦਾ ਕਿ ਇਹ ਨਸ਼ੇ ਦੀ ਹਾਲਤ ਵਿੱਚ ਹੋਵੇਗਾ ਫਰ ਸ਼ੋਰ ਪਰ ਇਹ ਕਹਿ ਰਿਹਾ ਕਿ ਮੈਂ ਸ਼ਰਾਬ ਪੀਂਦਾ ਹਾਂ ਪਰ ਨਸ਼ਾ ਹੋਰ ਨਹੀਂ ਕਰਦਾ ਹਾਂ ਸਿਗਰਟ ਪੀਂਦਾ ਹੈ ਜ਼ਰੂਰ ਦੋ ਨਸ਼ੇ ਦੇ ਆਦੀ ਆ ਤੀਜੇ ਨਸ਼ੇ ਬਾਰੇ ਹਾਲੇ ਕੁਆਇਟ ਹੈ ਆਓ ਸਾਨੂੰ ਕਾਲ ਕਰੋ ਇਸ ਲੜਕੇ ਦੀ ਅਸੀਂ ਮਦਦ ਕਿਵੇਂ ਕਰੀਏ ਇਹ ਹੁਣ ਭਾਗੀ ਕੇ ਪਿੰਡ ਰਹਿ ਰਿਹਾ ਜਿਹੜਾ ਕਿ ਮੋਗੇ ਦੇ ਵਿੱਚ ਦੱਸਿਆ ਜਾਂਦਾ ਔਰ ਕੋਠੀ 20 ਲੱਖ ਦੀ ਲੈ ਗਈ 12 ਲੱਖ ਕੈਸ਼ ਲੈ ਗਈ ਟੋਟਲ 32 ਲੱਖ ਰੁਪਈਆ ਲੈ ਕੇ ਕੈਨੇਡਾ 'ਚ ਬੈਠੀ ਇੰਦਰਜੀਤ ਉਹ ਹੁਣ ਇਹਨੂੰ ਲੱਭ ਨਹੀਂ ਰਹੀ ਇਹਦੀ ਵਾਈਫ ਸੋ ਪੁਲਿਸ ਨੂੰ ਕੇਸ ਦਿੱਤਾ ਹਾਲ ਤੇ ਆਓ ਸਾਨੂੰ ਕਾਲ ਕਰੋ ਕਿ ਆਪਾਂ ਇਹਦੀ ਮਦਦ ਕੀ ਕਰ ਗਏ ਇਹ ਹੁਣ ਕਰੇ ਕੀ ਇਹਨੂੰ ਇਹ ਵੀ ਨਹੀਂ ਪਤਾ ਕਿ ਉਹਨੇ ਦੂਜੀ ਸ਼ਾਦੀ ਕਰਾਈ ਹੈ ਜਾਂ ਨਹੀਂ ਕਰਾਈ ਆਓ ਸਾਨੂੰ ਕਾਲ ਕਰੋ ਇਹ ਲੜਕਾ ਗਲਤ ਹੈ ਇਹਦੀ ਵਾਈਫ ਫੋਨ ਨਹੀਂ ਚੁੱਕ ਰਹੀ ਔਰ ਅਸੀਂ ਇਹਦੇ ਪਰਿਵਾਰ ਦੇ ਮੈਂਬਰ ਦਾ ਕੋਈ ਹੋਰ ਫੋਨ ਨਹੀਂ ਹੈ ਅਸੀਂ ਰੀਚ ਨਹੀਂ ਕਰ ਸਕਦੇ ਪੁਲਿਸ ਕੋ ਕੇਸ ਨਹੀਂ ਹੈ ਪਰ ਇਹ ਖੁਦ ਆਪ 2.5 ਸਾਲ ਜੇਲ੍ਹ 'ਚ ਰਹਿ ਚੁੱਕਾ ਇਹ ਆਪਣੀ ਅਪੀਲ ਲੈਣੀ ਚਾਹੁੰਦੇ ਨੇ ਆਓ ਆਪਾਂ ਆਪਣੇ ਇਸ ਬੱਚੇ ਦੀ ਜ਼ਿੰਦਗੀ ਬਾਰੇ 30 ਸਾਲ ਦਾ ਹੋ ਚੁੱਕਾ ਇਹਨੂੰ ਹੁਣ ਕੀ ਕਰਨਾ ਚਾਹੀਦਾ ਇਹਨੂੰ ਹੁਣ ਦੂਜੀ ਸ਼ਾਦੀ ਕਰਾਉਣੀ ਚਾਹੀਦੀ ਆ ਹੋ ਸਕਦਾ ਕਿ ਉਹਨੇ ਵਨ ਸਾਈਡਡ ਡਿਵੋਰਸ ਲੈ ਲਿਆ ਹੋਵੇ ਉਹਨੂੰ ਦੂਜੀ ਸ਼ਾਦੀ ਕਰਾ ਲਈ ਹੋਵੇ ਇਹਦੇ ਪਾਸ ਕੋਈ ਵੀ ਜਾਣਕਾਰੀ ਨਹੀਂ ਹੈ ਇਸ਼ਪਾਲ ਸਿੰਘ ਲਾਈਨ 'ਤੇ ਹੋ ਤੁਸੀਂ ਨੰਬਰ 1 ਕਾਲਰ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ ਇਸ ਲੜਕੇ ਨੂੰ ਬਾਈ ਸਾਹਿਬ ਦੇਖੋ ਮੈਂ ਸਟੋਰੀ ਸ਼ੁਰੂ ਤੋਂ ਸੁਣ ਰਿਹਾ ਜੀ ਮੈਨੂੰ ਐ ਲੱਗਦਾ ਕਿ ਮੁੰਡਾ ਝੂਠ ਬੋਲਦਾ ਹੋਇਆ ਕਿਉਂਕਿ ਜਿੱਦਾਂ ਤੁਸੀਂ ਇਹਨੂੰ ਪੁੱਛਿਆ ਕਿ ਇਹਨੂੰ ਪੈਲੇਸ ਤੱਕ ਦਾ ਆਪਣੇ ਨਾਂ ਨਹੀਂ ਯਾਦ ਫਿਰ ਕਹਿੰਦਾ ਜੀ ਆਪਣੇ ਸਹੁਰੇ ਮਤਲਬ ਦੋਵਾਂ ਦਾ ਨਾਮ ਸੱਸ ਸਹੁਰੇ ਦਾ ਨਾਮ ਨਹੀਂ ਯਾਦ ਤੇ ਇੱਥੋਂ ਦਾ ਹੀ ਸਿੱਧਾ ਪਤਾ ਲੱਗਦਾ ਜੀ ਮੁੰਡਾ ਝੂਠ ਬੋਲਦਾ ਹੋਇਆ ਬਾਕੀ ਜਿੱਦਾਂ ਤੁਸੀਂ ਕਿਹਾ ਮੈਨੂੰ ਵੀ ਐਂ ਲੱਗਦਾ ਕਿ ਮੁੰਡੇ ਨੇ ਨਸ਼ਾ ਕਰਿਆ ਹੋਇਆ ਇੱਕ ਹੋਰ ਵੀ ਗੱਲ ਹੈ ਕਿ ਇਹਨੇ ਕਿਹਾ ਕਿ ਹਾਂ ਜੱਗੇ ਨੇ ਪੈਸੇ ਲਏ ਸੀ ਕਿ ਇਹਨੇ ਆਪਣੀ ਭੈਣ ਨੂੰ ਭੇਜਣਾ ਸੀ ਤਾਂ ਭੈਣ ਨੂੰ ਪੈਸੇ ਭੇਜਣ ਵਾਸਤੇ ਜੱਗੇ ਸਾਹਿਬ ਤੋਂ ਲਏ ਸੀ ਪੈਸੇ ਜਗਿੰਦਰ ਕੌਰ ਤੇ ਦਰਸ਼ਨ ਨੂੰ ਦੇਣ ਲਈ ਹੁਣ ਇਹ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨਹੀਂ ਜੀ ਪੈਸੇ ਕੁੜੀ ਨੇ ਬਾਅਦ ਵਿੱਚ ਆਣ ਕੇ ਲਏ ਆ ਤੇ ਕੁੜੀ ਕਹਿੰਦੀ ਮੈਂ ਤੇ ਨਾਲ ਰੀਅਲ ਸ਼ਾਦੀ ਕਰਾਉਣੀ ਆ ਇਹ ਵੀ ਮੈਨੂੰ ਲੱਗਦਾ ਝੂਠ ਹੈ ਇਹ
बस सब सही गल नाले जिदा कहंदा जी मैं कुड़ी नूं पहलां ही दसता जी मैं नशे करदा इदां बस सब कोई नहीं होऊगा कि हां जिहड़ा एकरी कर जूगा कि किसे नशेड़ी नाल ब्याह कराउण नूं ते नाले जी इह वन साइड स्टोरी है मेरी तां जी तुहानूं इह रिक्वेस्ट है कि तुसीं कुड़ी नूं कॉल करके उहनूं वी शो च बुलाओ फिर सारा क्लीयर हो जूगा कि हां मैनूं बाकी मैनूं ਇਸ਼ਪਾਲ ਜੀ ਪ੍ਰੋਬਲਮ ਇਹ ਹੈ ਕਿ ਦੂਜੇ ਪਾਸੇ ਧਰ ਜਿਹੜੀ ਹੈ ਉਹ ਫੋਨ ਸਾਡੇ ਅਟੈਂਡ ਨਹੀਂ ਕਰ ਰਹੀ ਤੇ ਇਹਦੇ ਕੋਲ ਸੱਸ ਸਹੁਰੇ ਦਾ ਨੰਬਰ ਨਹੀਂ ਗਾ ਅਸੀਂ ਬਹੁਤ ਹਾਰਡ ਟੂ ਰੀਚ ਕਈ ਵਾਰ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਸਟੋਰੀ ਨੂੰ ਅਸੀਂ ਪੌਜ਼ ਕਰ ਲੈਂਦੇ ਹਾਂ ਸਰ ਸਾਹਿਬ ਜਦੋਂ ਤੁਸੀਂ ਕਾਲ ਕੀਤਾ ਪਲੀਜ਼ ਕਮ ਟੂ ਮਾਈਕ ਦੱਸੋ ਕਿ ਰਿੰਗ ਜਾ ਰਹੀ ਸੀ ਜਾਂ ਸਵਿਚ ਆਫ ਸੀ ਜਾਂ ਫਿਰ ਬਿਜੀ ਸੀ ਜਾਂ ਕੀ ਸੀ ਡਾਇਰੈਕਟਲੀ ਵਾਇਸ ਮੇਲ ਤੇ ਜਾ ਰਿਹਾ ਬੰਦ ਲੱਗ ਰਿਹਾ ਨੰਬਰ ਨੰਬਰ ਮਤਲਬ ਸਰਵਿਸ ਵਿੱਚ ਹੈ ਉਹਦਾ ਵਾਇਸ ਮੇਲ ਤੇ ਜਾ ਰਿਹਾ ਜੀ ਮਤਲਬ ਨੰਬਰ ਸਰਵਿਸ ਵਿੱਚ ਹੈ ਜੀ ਮੁੰਡਾ ਝੂਠ ਬੋਲਿਆ ਹੱਦ ਤੋਂ ਵੱਧ ਬਸ ਯਾਰ ਬਾਕੀ ਦੇਖੋ ਜਿਵੇਂ ਜੇਲ੍ਹ 'ਚ ਵੀ ਗਿਆ ਜੀ ਅਤੇ ਨਸ਼ੇ ਨੁਸ਼ੇ ਵੀ ਕਰਦਾ ਰਿਹਾ ਫਿਰ ਕਿਹੜੀ ਕੁੜੀ ਨਾਲ ਰਹਿ ਸਕਦੀ ਐਂ ਦੱਸੋ ਤੁਸੀਂ ਆਪਣੇ ਬਲਕਾਰ ਨੇ ਤੁਸੀਂ ਦੱਸੋ ਕਿ ਝੂਠ ਨਾ ਬੋਲਿਓ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ ਤੁਸੀਂ ਕਿਹੜੇ ਕਿਹੜੇ ਜਿਹੜੇ ਨਸ਼ੇ ਕਰ ਚੁੱਕੇ ਹੋ ਅਤੇ ਕਰਦੇ ਹੋ ਹਾਲੇ ਬਾਈ ਪਤਾ ਕੀ ਗੱਲ ਹੈ ਜੀ ਮੈਂ ਤੁਹਾਨੂੰ ਇਹ ਵੀ ਝੂਠ ਮਾਰ ਸਕਦਾ ਜੀ ਮੈਂ ਜੇਲ੍ਹ ਨਹੀਂ ਗਿਆ ਜੀ ਠੀਕ ਹੈ ਨੰਬਰ ਇੱਕ ਦੂਜਾ ਨੰਬਰ ਮੈਨੂੰ ਝੂਠ ਮਾਰ ਕੇ ਮਿਲਣਾ ਜੀ ਮੇਰਾ ਤਾਂ ਪਹਿਲਾਂ ਘਰ ਪੱਟ ਗਿਆ ਹੈ ਸਤਿਕਾਰਯੋਗ ਹਰ ਦੇ ਮਨ ਦੇ ਵਿੱਚ ਸ਼ੱਕ ਆ ਤੁਸੀਂ ਝੂਠ ਬੋਲਦੇ ਹੋ ਨਹੀਂ ਉਹ ਤਾਂ ਠੀਕ ਹੈ ਪਰ ਸਮੱਸਿਆ ਇਹ ਹੈ ਕਿ ਕੁੜੀ ਦੋ ਵਾਰ ਤੇ ਕੁਰੀ ਹੈ ਅਗਰ ਤੁਸੀਂ ਬੱਚਾ ਲਿਆ ਹੁੰਦਾ ਤਾਂ ਤੁਹਾਨੂੰ ਆਹ ਦਿਨ ਸ਼ਾਇਦ ਨਾ ਦੇਖਣੇ ਪੈਂਦੇ ਔਰ ਉਹ ਵੀ ਪੰਜ ਇੱਕ ਮਿੰਟ ਤੁਹਾਡੀ ਗੱਲ ਵਿੱਚ ਜਦੋਂ ਉਹ ਆਪਦੀ ਮਾਤਾ ਨਾਲ ਜਾ ਕੇ ਵਾਸ਼ਿੰਗ ਕਰਾਈ ਮੈਨੂੰ ਕੈਨੇਡਾ ਜਾ ਕੇ ਦੱਸਿਆ ਮੈਂ ਤਾਂ ਵਾਸ਼ਿੰਗ ਕਰਾ ਲਿਆ ਤੇ ਮੈਂ ਹੁਣ ਜੀ ਉਹਦੀ ਮਾਤਾ ਦੇ ਨਾਲ ਥੋੜਾ ਨਾਲ ਜਾਣਾ ਸੀ ਹੁਣ ਜੇ ਉਹਦੀ ਇਹ ਨੰਬਰ ਵਟਸਐਪ ਤੇ ਨਹੀਂ ਚੱਲਦਾ ਜੀ ਇਹ ਨੰਬਰ ਵਟਸਐਪ ਤੇ ਵਰਤੋਂ ਵਿੱਚ ਨਹੀਂ ਹੈ ਤੇ ਨੰਬਰ ਕਿੰਨਾ ਲਾਇਆ 400-5601-41 ਜੋ ਨੰਬਰ ਤੁਸੀਂ ਦਿੱਤਾ ਉਹੀ ਨੰਬਰ ਹੋਊਗਾ ਦੇਖੋ ਦਾ ਨੰਬਰ ਹੋਈ ਆ ਬਸ ਉਹੀ ਨੰਬਰ ਲਾਇਆ ਜੀ ਤੇ ਬਾਕੀ ਅਸੀਂ ਕਹਾਂਗੇ ਕਿ ਆਉਣੇ ਯਾਰ ਪਾਈ ਕਿਸੇ ਦਾ ਨੰਬਰ ਨਾ ਦੇ ਤੁਸੀਂ ਨੰਬਰ ਦੁਬਾਰਾ ਜੋ ਭੇਜਿਆ ਸਾਨੂੰ ਇਹੀ ਨੰਬਰ ਹੈ ਜਿਹੜਾ ਮੈਂ ਤੁਹਾਨੂੰ ਨੰਬਰ ਦੱਸਿਆ ਇਹੀ ਹੈ ਜੀ ਇਹਦੇ ਵਟਸਐਪ ਤਾਂ ਚੱਲਦਾ ਜੀ ਮੈਂ ਆਪ ਦੇਖਿਆ ਜੀ ਮੈਂ ਗੱਲ ਨਹੀਂ ਕੀਤੀ ਜੀ ਵੈਸੇ ਤੁਸੀਂ ਕਦੋਂ ਗੱਲ ਕੀਤੀ ਆ ਹਾਂਜੀ ਤੁਸੀਂ ਗੱਲ ਕਦੋਂ ਕੀਤੀ ਆ ਮੈਂ ਗੱਲ ਨਹੀਂ ਕੀਤੀ ਵਟਸਐਪ ਤੇ ਚੱਲਦਾ ਜੀ ਇਹ ਹੋ ਗਏ 5-4 ਦਿਨ 5-6 ਦਿਨ ਹੋ ਗਏ ਤੋਂ ਪਹਿਲਾਂ ਮੈਂ ਵਟਸਐਪ ਤੇ ਦੇਖਿਆ ਸੀ ਨਹੀਂ ਚੱਲਦਾ ਨੰਬਰ ਚੱਲਦਾ ਨਹੀਂ ਗਾ ਬੇਟਾ ਨੰਬਰ ਜਿਹੜਾ ਫੰਕਸ਼ਨ ਵਿੱਚ ਨਹੀਂ ਹੈ ਠੀਕ ਹੈ ਜੀ ਅਗਲੀ ਕਾਲ ਪਲੀਜ਼ ਨੰਬਰ 1 ਕਾਲਰ ਤੁਸੀਂ ਕੀ ਸਾਥ ਦੇਣੀ ਚਾਹੁੰਦੇ ਹੋ ਬਲਕਾਰ ਸਿੰਘ ਮੇਰੇ ਖਿਆਲ ਤੁਹਾਨੂੰ ਪੁਲਿਸ ਨੂੰ ਇੱਕ ਕੇਸ ਦੇਣਾ ਚਾਹੀਦਾ ਹੈ ਪੁਲਿਸ ਜਿਹੜੀ ਕਾਰਵਾਈ ਕਰ ਸਕਦੀ ਹੈ ਔਰ ਦੋ ਗੱਲਾਂ ਵਿੱਚ ਇੱਕ ਤਾਂ ਇੰਦਰਜੀਤ ਕੌਰ ਕੈਨੇਡਾ ਵਿੱਚ ਗਲਤ ਇਮੀਗ੍ਰੇਸ਼ਨ ਲੈ ਗਿਆ ਹੈ ਉਹਨੂੰ ਡਿਪੋਰਟੇਸ਼ਨ ਜਿਹੜੀ ਲੱਗ ਜਾਵੇਗੀ ਨੋ ਮੈਟਰ ਵਾਟ ਪਾਵਾਂ ਨੂੰ 20 ਸਾਲ ਹੋ ਗਏ ਪਰ ਸਿਟੀਜ਼ਨ ਲੈ ਲਈ ਹੈ ਜੋ ਤੁਸੀਂ ਕਹਿੰਦੇ ਹੋ ਕਿ ਪਿੰਡ ਦੇ ਲੋਕਾਂ ਦੇ ਨਾਲ ਅਪਡੇਟ ਕਰਦੇ ਹਾਂ ਬਸ ਸਟੋਰੀ ਦੇ ਵਿੱਚ ਕਿ ਸ਼ਾਇਦ ਕਈ ਵਾਰੀ ਹੁੰਦਾ ਕਿ ਵਟਸਐਪ ਜਦੋਂ ਸਰਵਰ ਨਾਲ ਰੀਫਰੈਸ਼ ਹੁੰਦਾ ਸਿਸਟਮ ਨੰਬਰ ਸੇਵ ਕਰਨ ਤੋਂ ਬਾਅਦ ਚੋਂ ਕਈ ਵਾਰੀ ਇੱਕ ਅੱਧੇ ਸੈਕਿੰਡ ਦਾ ਡਿਲੇ ਹੋ ਜਾਂਦਾ ਤੇ ਜੇ ਵਟਸਐਪ ਤੇ ਨੰਬਰ ਤੁਸੀਂ ਸਹੀ ਆਪਣੇ ਘਰ ਵਾਲੇ ਦਾ ਦਿੱਤਾ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਲਈ ਬੜੀ ਇੱਕ ਸੈਡ ਨਿਊਜ਼ ਹੈ ਕਿਉਂਕਿ ਜਿਹੜੀ ਉਸ ਵਟਸਐਪ ਦੇ ਉੱਤੇ DP ਲੱਗੀ ਹੋਈ ਹੈ ਜੀ ਦੋ ਨਿਆਣੇ ਤੇ ਇੱਕ ਬੰਦਾ ਤੇ ਨਾਲ ਮੈਨੂੰ ਲੱਗਦਾ ਖੜੀ ਹੈ ਤੁਹਾਡੀ ਘਰ ਵਾਲੀ ਸੋ ਫਿਰ ਮੈਨੂੰ ਤੁਸੀਂ ਗੇਮ ਦੇ ਵਿੱਚੋਂ ਬਾਹਰ ਹੋ ਸੋ ਮੈਂ ਟਰਾਈ ਕਰਦਾ ਜੀ ਵਟਸਐਪ ਤੇ ਅੱਛਾ ਨੰਬਰ ਹੋਲਡ ਕਰ ਲਓ ਸਿੰਘ ਸਾਹਿਬ ਆਪਣੇ ਕਾਲਰ ਨੂੰ ਹੋਲਡ ਕਰ ਲਓ ਆਪ ਪਲੀਜ਼ ਦੁਬਾਰਾ ਫੋਨ ਕਰਕੇ ਓਕੇ ਨੋ ਪ੍ਰੋਬਲਮ ਨੈਕਸਟ ਹਾਂਜੀ ਨੰਬਰ 1 ਕਾਲਰ ਸਿੰਘ ਸਾਹਿਬ ਕਾਲਰ ਆਪਣੇ ਹਾਂਜੀ ਨੰਬਰ 1 ਕਾਲਰ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਬਾਸੀ ਜੀ ਮੈਂ ਬੋਲ ਰਹੀ ਕੈਲੀਫੋਰਨੀਆ ਅਮਨ ਜੀ ਕੀ ਹੋ ਰਿਹਾ ਦੁਨੀਆ ਵਿੱਚ ਇੰਨੇ ਫਰਾਡ ਕਿਉਂ ਹੋ ਰਹੇ ਨੇ ਬਾਸੀ ਮੈਂ ਤੇ ਆਪ ਬੜਾ ਪਰੇਸ਼ਾਨ ਹਾਂ ਜੀ ਬਾਸੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਇਹਨਾਂ ਦੀ ਆ ਇਹ ਬੇਬੀ ਕਿਉਂ ਨਹੀਂ ਲੈਂਦੇ ਜੀ ਮੈਨੂੰ ਤੇ ਡਾਊਟ ਆ ਜੀ ਉਹਨੇ ਕੁੜੀ ਨੇ ਨਾ ਇਹਨੂੰ ਰਿਲੇਸ਼ਨ ਨਹੀਂ ਬਣਾਉਣ ਦਿੱਤਾ ਬਾਸੀ ਜੀ ਇਹਨੂੰ ਪੁੱਛੋ ਜੀ ਚੰਗੀ ਤਰ੍ਹਾਂ ਮੈਨੂੰ ਤੇ ਪੂਰਾ ਡਾਊਟ ਹੈ ਝੂਠ ਬੋਲਦਾ ਜੀ ਬੰਦਾ ਗੱਲ ਕਰ ਤੁਸੀਂ ਆਪ ਪੁੱਛੋ ਇਹਨੂੰ ਬਲਕਾਰ ਜੀ ਸੱਚ ਸੱਚ ਦੱਸੋ ਤੁਸੀਂ ਕੁੜੀ ਨਾਲ ਰਿਲੇਸ਼ਨ ਬਣਾਇਆ ਸੀ ਜਾਂ ਨੇ ਬਣਾਉਣ ਦਿੱਤਾ ਤੁਹਾਨੂੰ ਬਾਈ ਜੀ ਹਾਂਜੀ ਬਣਾਇਆ ਰਿਲੇਸ਼ਨ ਲਗਾਤਾਰ 2 ਮਹੀਨੇ ਰਿਲੇਸ਼ਨ ਬਣਾਇਆ ਜੀ ਤੇ ਯਾਰ ਤੁਸੀਂ ਇਹ ਕਿਉਂ ਆਖਿਆ ਕਿ ਮੈਂ ਨਸ਼ਾ ਕਰਦਾ ਵਾਂ ਇਹ ਮੈਨੂੰ ਬਸ ਇਹ ਡਾਊਟ ਲੱਗਦਾ ਜੀ ਦੱਸਿਆ ਕਿ ਮੈਨੂੰ ਵੀ ਮੈਂ ਨਸ਼ਾ ਕਰਦਾ ਉਹ ਕਹਿੰਦਾ ਮੈਂ ਕਰਦਾ ਵੀ ਨਹੀਂ ਕਹਿੰਦਾ ਮੈਂ ਦੱਸਿਆ ਮੈਂ ਨਸ਼ਾ ਕਰਦਾ ਬਾਈ ਜੀ ਜਦੋਂ ਮੈਰਿਜ ਹੋਈ ਹੈ ਨਾ ਪੇਪਰ ਮੈਰਿਜ ਦੇ ਕਰਕੇ ਇੰਡੀਆ ਆਏ ਸੀ ਉਹ ਠੀਕ ਹੈ
ਉਹ ਕਹਿੰਦੇ ਪੇਪਰ ਮੈਰਿਜ ਕਰਨੀ ਹੈ ਮੁੰਡਾ ਨਗਾਉਣਾ ਠੀਕ ਹੈ। ਜਦੋਂ ਉਹ ਕੁੜੀ ਕਹਿੰਦੀ ਮੈਂ ਤਾਂ ਰੀਅਲ ਮੈਰਿਜ ਕਰਾਉਣੀ ਹੈ, ਮੈਂ ਉਹਦੀ ਭੈਣ ਪਿੱਛੇ ਲੱਗ ਕੇ ਉਹਨੂੰ ਝੂਠ ਮਾਰਿਆ, ਮੈਂ ਤਾਂ ਨਸ਼ਾ ਪਤਾ ਕਰਦਾ ਵੀਰ ਜੇ ਤੂੰ ਉਹਨੂੰ ਛੱਡ ਕੇ ਉਹਦੀ ਭੈਣ ਪਿੱਛੇ ਲੱਗ ਗਿਆ ਰਿਸ਼ਤਾ ਤਾਂ ਤੇਰਾ ਖਰਾਬ ਹੀ ਨਾ ਵੀਰ। व्हाट्सएप रिंग है, रिंग है या फिर टेक्स्ट मैसेज कर दो उन्होंने कि प्लीज कॉल टू ऑफिस। ओके नंबर थ्री कॉलर प्लीज, परपिंदर जी लाइन से आप जी। जी करी सत श्री अकाल जी, नमस्कार सबको। नमस्कार, तो मैं बलकरण नु ये गल करनी है, बलकरण कोले इनू ये पूछो जे तुसी कह रहे हो सवाल कीता भी केड़े बैंक हाल च होया, इहदे इहदे बरात भी तो गई होगी, कोई ना कोई दोस्त मित्र हो वो दस सकदा है भी केड़े हाल च होया सी, पर इनू कि जेड़ा ब्याह होया उनू क्यों नहीं पता, मैं हैरान है। ਉਹ ਜਦ ਸਾਰਾ ਕੁਛ ਤਾਂ ਦੱਸੀ ਜਾਂਦਾ ਜੀ, ਮੈਨੂੰ ਕੁਛ ਨੀ ਪਤਾ, ਸਿਰਫ ਇੱਕ ਨਸ਼ੇ ਦੀਆਂ ਗੱਲਾਂ ਕਰੀ ਜਾਂਦਾ ਜਿਹੜੀ। ਦੇਖੋ ਇਹਨੇ ਦੇਖੋ ਸਾਰਾ ਕੁਛ ਦੱਸਤਾ, ਇਹਨੇ ਆਪ ਵੀ ਕਿਹਾ ਵੀ ਜੇ ਮੈਂ ਝੂਠ ਬੋਲਣਾ ਹੁੰਦਾ ਤਾਂ ਮੈਂ ਕਤਲ ਕੀਤਾ ਕੋਈ ਦੱਸਦਾ, ਦੇਖੋ ਬੰਦਾ ਕਤਲ ਤਾਂ ਕੋਲਾ। ਹਾਂਜੀ ਹਾਂਜੀ ਮੈਂ ਬੋਲ ਰਿਹਾ, ਤੇ ਬਲਕਰਨ ਨਾਲ ਮੇਰੀ ਗੱਲ ਆ ਵੀ ਇਹਨੂੰ ਇਹ ਪੁੱਛਣਾ ਵੀ ਜਿਹੜੇ ਦੋਸਤ ਮਿੱਤਰ ਇਹਦੇ ਕੋਈ ਨਾਲ ਬਰਾਤ ਗਏ ਹੋਣਗੇ ਉਹਨਾਂ ਤੋਂ ਪੁੱਛੇ, ਜਾਂ ਜਿਹੜੇ ਸਾਰੇ ਦੇ ਨਾਲ ਕਿਸੇ ਦਾ ਉਹਨਾਂ ਕੋਲੋਂ ਫੋਨ ਨੰਬਰ ਲੈ ਲਵੇ। ਸਾਰੇ ਕਹੀ ਜਾਂਦੇ ਨੇ ਝੂਠ ਬੋਲਦਾ, ਝੂਠ ਕਿਤੇ ਬੋਲਦਾ, ਜੇ ਝੂਠ ਬੋਲਣਾ ਤਾਂ ਕੁਛ ਦੱਸਦਾ ਹੀ ਨਹੀਂ ਵਿਚਾਰਾ, ਵਿਚਾਰਾ ਸ਼ਰਾਬ ਪੀਤੀ ਵੀ ਦੱਸਦਾ, ਮੈਂ ਨਸ਼ਾ ਕਰਨ ਵੀ ਦੱਸਦਾ, ਕਤਲ ਕੀਤਾ ਵੀ ਦੱਸੀ ਜਾਂਦਾ ਈਵਨ। ਬਲਕਰਨ ਸਾਹਿਬ ਦੱਸੀ ਕਿ ਤੂੰ ਇੱਕ ਇਸ ਵੇਲੇ ਇੱਕ ਪੈਗ ਜਾਂ ਦੋ ਪੈਗ ਪੀਤੇ ਡੋਟ ਲਾਈ? ਨਹੀਂ ਜੀ, ਮੈਂ ਕੁਛ ਨਹੀਂ ਕਰਦਾ ਜੀ, ਮੈਂ ਵੀ ਗੱਲ ਕਰ ਰਿਹਾ ਆਪਣੇ ਕਾਲ ਤੇ ਆਇਆ ਦੇ, ਇਹਨਾਂ ਨਾਲ ਗੱਲ ਕਰੋ ਮੜੀ ਜੀ। ਹਾਂਜੀ ਕਰੋ ਗੱਲ, ਇਹ ਫਸਿਆ ਵਿਚਾਰਾ ਇਹਦੀ ਮਦਦ ਕਰੋ। ਹੈਲੋ, ਹਾਂਜੀ ਗੱਲ ਕਰੋ, ਆਪਣੀ ਤੁਹਾਡੀ ਗੱਲ ਕਰਨੀ ਚਾਹੁੰਦੇ ਪਰਪਿੰਦਰ ਜੀ, ਇਹ ਆਪਣੇ ਬਲਕਰਨ ਕਰੋ ਗੱਲ। ਹਾਂ ਬਲਕਰਨ ਭਾਈ ਦੱਸ ਬੋਲ। ਹਾਂਜੀ ਹਾਂਜੀ ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ। ਇੱਕ ਮਿੰਟ ਜੀ, ਮੈਂ ਤੁਹਾਨੂੰ ਪੁੱਛ ਕੇ ਦੱਸ ਦਿੰਦਾ ਕਿਹੜੇ ਪੈਲਸ ਸੀਗਾ। ਠੀਕ ਹੈ, 12 ਸਾਲ ਹੋ ਗਏ, 11 ਸਾਲ ਹੋ ਗਏ, ਬੰਦਾ ਦਿਮਾਗ 'ਚ ਨਿਕਲ ਜਾਂਦਾ, ਦਿਮਾਗ 'ਚ ਟੈਂਸ਼ਨ ਵੀ ਇੰਨੀ ਹੋ ਜਾਂਦੀ, ਮੇਰਾ ਤਾਂ ਘਰ ਪੱਟਿਆ ਗਿਆ ਜੀ। ਨਹੀਂ ਨਹੀਂ ਬੇਟੇ, ਦੇਖੋ 50 ਸਾਲ ਹੋ ਗਏ ਸ਼ਾਦੀ ਹੋਈ, ਸਾਨੂੰ ਬੈਂਕ ਠਾਲ ਦਾ ਪਤਾ। ਠੀਕ ਨਹੀਂ, ਕਤਲ ਵੀ ਲੁਕੋ ਸਕਦੇ ਸੀ, ਨਸ਼ਾ ਵੀ ਲੁਕੋ ਸਕਦੇ। ਇੱਕ ਮਿੰਟ, ਕੋਈ ਆਪਦੇ ਆਪ ਨੂੰ ਬਦਨਾਮ ਕਰ ਦੂੰ ਵੀ ਮੈਂ ਨਸ਼ੇ ਕਰਦਾ? ਹਾਂ ਮੈਂ ਉਹੀ ਤਾਂ ਕਹਿੰਦਾ, ਮੈਂ ਤਾਂ ਤੇਰੀ ਗੱਲ ਕਰਦਾ ਵੀ ਜੇ ਇਹਨੇ ਲੁਕੋਣਾ ਹੁੰਦਾ ਬੰਦਾ ਤੇ ਉਹ ਹੁੰਦਾ, ਫਿਰ ਤਾਂ ਇਹ ਆਪਣਾ ਕਤਲ ਕੀਤਾ ਉਹਨੇ ਦੱਸਦਾ ਬੰਦਾ, ਕਿਉਂਕਿ ਇਹੋ ਜਿਹੇ ਕ੍ਰਿਮੀਨਲ ਗੱਲ ਗੱਲ ਹੋ ਸਕਦਾ, ਤੂੰ ਤਾਂ ਤੇਰੀ ਸਭ ਸਾਰੀ ਦੱਸਤੀ। ਥੈਂਕ ਯੂ ਸੋ ਮਚ। ਇੱਕ ਮਿੰਟ ਮੇਰੀ ਗੱਲ ਸੁਣੋ, ਫਰਮਾ ਦੇ ਨਾਲ ਤੇ ਰਜਿਸਟਰ ਕਰਾਇਆ ਤੇ ਦੋਸਤ ਕੋਲ ਹਾਲ ਦਾ ਪੁੱਛ ਕੇ ਦੱਸ ਦਿੰਦਾ ਨਹੀਂ ਕਿੱਥੇ ਹੋਇਆ ਸੀ, ਤੇ ਆਪਣੇ ਸਹੁਰੇ ਦਾ ਜਾਂ ਸੱਸ ਦਾ ਨੰਬਰ ਵੀ ਉਹਨਾਂ ਦੇ ਕੋਈ ਮਿਲਣ ਗਣ ਨਾਲ। ਦੂਜੀ ਵੱਡੀ ਗੱਲ ਹੈ ਕਿ ਇਹਨੂੰ ਸੱਸ ਦਾ ਨਾਮ ਨਹੀਂ ਪਤਾ। ਇੱਕ ਮਿੰਟ, ਸਹੁਰੇ ਦਾ ਨੰਬਰ ਵੀ ਮੈਨੂੰ ਆ ਗਿਆ 98785440018 ਧਿਆਨ ਚ ਆ ਗਿਆ ਜੀ। ਹਾਂਜੀ, ਸੱਸ ਦਾ ਨਾਮ ਵੀ ਉਹਨਾਂ ਦੇ ਕੋਲ ਦੱਸ ਸਕਦਾ? ਆ ਨੰਬਰ ਲਿਖ ਕੇ ਰਸੂਲ ਸਾਹਿਬ ਨੇ ਸਹੁਰੇ ਦਾ ਨੰਬਰ ਲਿਖੋ, ਇੱਕ ਮਿੰਟ ਜਲਦੀ ਕਰੋ। 98785 4048 ਮੈਂ ਲੜਕੇ ਨੂੰ ਪੁੱਛਦਾ ਵੀ ਜਿਹੜੀ ਕੋਠੀ ਆ ਉਹ ਇਹ ਕਬਜ਼ਾ ਕਿਹਦਾ, ਉਹਨਾਂ ਦਾ ਜਾਂ ਤੇਰਾ? ਪਹਿਲੇ ਇੱਥੋਂ ਗੱਲ ਤੋਰਦੇ ਆਪਾਂ। ਹਾਂਜੀ, ਇਹ ਕੋਠੀ ਦੇ ਕਬਜ਼ਾ ਤੁਹਾਡਾ ਹੀ ਹੈ ਨਾ, ਉਹ ਇਸ ਕੋਠੀ ਵਿੱਚ ਨਹੀਂ ਆਈ ਤੁਹਾਡੀ ਵਾਈਫ ਵੱਲ ਤੇ ਹੀ? ਨਹੀਂ ਜੀ, ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜੇਲ੍ਹ ਦੇ ਵਿੱਚ ਸੀ ਐਕਚੁਅਲੀ। ਹਾਂ ਹਾਂ, ਉਹਦੀ ਰਜਿਸਟਰੀ ਇਸ ਟਾਈਮ ਮੇਰੇ ਕੋਲ ਆਈ। ਹਾਂ, ਰਜਿਸਟਰੀ ਤੇ ਮੇਰੀ ਫੋਟੋ ਲੱਗੀ ਹੈ, ਮੈਂ ਪਿੰਡ ਦੇ ਮੈਂਬਰ ਦੀ ਫੋਟੋ ਲੱਗੀ ਹੈ, ਠੀਕ ਹੈ, ਤਹਿਸੀਲਦਾਰ ਦੇ ਕਰਾਈ ਹੈ, ਮੈਂ ਕਰਾਈ ਹੈ, ਠੀਕ ਹੈ। ਉਹ ਸਮਾਨ ਉਹਦੇ ਵਿੱਚ ਮੇਰਾ ਪਿਆ ਸੀ, ਉਹ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਉਸ ਤੋਂ ਬਾਅਦ ਪੁਲਿਸ ਨੂੰ ਲਿਆ ਕੇ ਤਾਲਾ ਲਾ ਗਈ, ਤੇ ਉਹਨਾਂ ਨੇ ਸਮਾਨ ਸਮੂਨ ਤਾਂ ਨਹੀਂ ਕੁਝ ਚੱਕਿਆ, ਉਸਨੂੰ ਸਿੱਧੀ ਗੱਲ ਦੱਸੀ, ਮੈਂ ਝੂਠ ਮਾਰੀ ਜਾਵਾਂ, ਮੇਰਾ ਸਮਾਨ ਚੱਕ ਕੇ ਸਿਰ ਤਾਂ ਬਾਰਾਂ ਕਰਤਾ ਜੀ, ਨਾ ਮੈਂ ਝੂਠ ਮਾਰਾ ਅੱਜ, ਪਤਾ ਨੀ ਮੈਨੂੰ ਫਾਂਸੀ ਲੱਗ ਜਾਵੇ, ਮੈਂ ਝੂਠ ਤਾਂ ਨੀ ਮਾਰਦਾ ਜੀ। ਠੀਕ ਹੈ, ਕਿਹੜੀ ਜੇ ਤੁਸੀਂ ਕੋਠੀ ਬਣਾਈ ਆ, ਇਹ ਜ਼ਮੀਨ ਖਰੀਦੀ ਹੈ ਜਾਂ ਤੁਹਾਡੀ ਜੱਦੀ ਜ਼ਮੀਨ 'ਚ ਬਣਾਈ ਆ? ਨਹੀਂ ਜੀ, ਮੈਂ ਜ਼ਮੀਨ ਖਰੀਦੀ ਸੀ 375,000 ਰੁਪਏ ਦੀ, 11 ਮਰਲੇ। ਇਹ ਕਿਹੜੇ ਸ਼ਹਿਰ 'ਚ ਕੋਠੀ? ਇਹ ਪਿੰਡ ਭਾਗੀ ਗੱਜ ਜੀ। ਭਾਗੀ ਗੱਜ ਆ, ਇਹ ਕਿੰਨੇ ਬੈਡਰੂਮ ਦੀ ਕੋਠੀ ਆ? ਇਹ ਹੈਗੇ 2 ਬੈਡਰੂਮ ਆ, 2 ਵਾਸ਼ਰੂਮ ਹੈ, ਡਰਾਇੰਗ ਰੂਮ ਹੈ, ਸਟੋਰ ਹੈ, ਕਿਚਨ ਹੈ, ਗੱਡੀ ਖੜਾਉਣ ਅੱਗੇ ਜਿਹੜਾ ਲੈਟਰ ਪਾਈ 20 ਫੁੱਟ ਲੰਮਾ, ਸੌਰੀ 22 ਫੁੱਟ ਲੰਮਾ। ਸੋ ਇਹ ਟੋਟਲ ਬਣਾਉਣ ਵਿੱਚ 20 ਲੱਖ ਲੱਗ ਗਿਆ ਤੁਹਾਡਾ? ਹਾਂਜੀ, ਇਹ ਹੈਗਾ ਜੀ ਮੇਰਾ 2000 ਸਕੁਅਰ ਫੁੱਟ ਲੈਟਰ ਹੈ ਜੀ, ਜਿਹੜੇ ਮਰਜ਼ੀ ਮਿਸਤਰੀ ਨੂੰ ਪੁੱਛ ਲਓ,
जेल बाहर गैर हाजी इंडिया आई है जो इंडिया आई है कोठी ताला ला के गई है की जेल च मैन भी आई बधाई हो मिनिस्टर हो ताकत नहीं किसी प्रॉपर्टी अग जिंदा लाने की किसी प्राइवेट प्रॉपर्टी मिनिस्टर हो एमपी हो एमपी ने छंपी ने मंत्री ने संतरी ने इन्हों कोई नहीं गया आ गया गवर्नमेंट के वालों की तुहाडे घर दे ड्राइवर विच भी अपना पैर रख सकन किसी विदेश का कोई भी दिमाग कोई गलत चीज हो चुकी है अपनी सौ खा लो अपने मां बाप की सौ खा लो इंद्रजीत की सौ खा लो जिन्हें ब्याह कराया आई डोंट माइंड मैं अज मां की सौ लगी जी मैं कोई नशा किया ओके फाइन तुम कहना की चाहते हो मैं पता क्यों नहीं जा रहा कुछ मैं जो इंद्रजीत इतनी इंडिया आई ठीक है उन्हें मेरा घर पटता उन्हें मेरा घर जाड़ता मैंने रोड से लिया ठीक है अंत एक माड़ा हो गई जो केरा इंडिया आ गई मुड़ के कनेडा नहीं जा सकती पक्का वीजा इतना ही ला दूंगा जी नहीं मैं तुसी की करना चाहते हो जो इंद्रजीत इतने आ गई ना तो पक्का वीजा इंडिया भी ला देंगे जी की मतलब जो उन्होंने मेरा फ्रॉड किया जी हाँ हाँ अपनी स्टेटमेंट वापस लाओ कहो कि मैं जो बोलिया गलत बोलिया मैं माफ करना बोलो आई एम सॉरी से दैट सर सॉरी हाँ प्लीज डोंट से इन द फ्यूचर इस चैनल पे आके तुसी थ्रेट नहीं कर सकते लाइफ नो छोटा मसला है डिफरेंट इशू है और तुसी किसी पक्का भी जानोगे ये नॉनसेंस है असानू आगे नहीं देवांगे और थोड़ी सोचनी बिल्कुल गलत है तू जेल गया है मर के फिर जाऊगा तुसी उस घर में जा सकते हो थानू कोई रोक नहीं सकता तुसी की करो सवेर नू उस घर दे जिंदा तोड़ के जाओ थानू कोई भी दुनिया की कोई ताकत नहीं है जिहड़ा थानू रोक सके कोठी पावर अटॉर्नी देगी तो रजिस्ट्री जी कराई से रजिस्ट्री कराई मेरे को
नहीं तुसी रजिस्ट्री आप कराई सी? मैं खुद कराई एक चेहरी की आगे तहसील चो। नहीं नहीं की कैसी के रजिस्ट्री दे जेड़े मैं मालिक है तू भी है दोनों दी है इकट्ठे दी है दोनों ना हैगे रजिस्ट्री विच? हां जी हां जी हां जी। ओके जे दोनों ना हैगे यार दुनिया कोई भी ताकत थानू बाहर नहीं कर सकदी तुसी होल्ड करो 1 मिनट जेड़े मेरे होल्ड ऑन जिन्ने मेरे भैन भरा ने की ख्याल तुहाडा आपां नूं सलाह देईए कि कोठी विच चल जावे वापस कोठी ने बनाई आ इन्हें उस कोठी की जो रजिस्ट्री कराई है इन्हें अपनी वाइफ का नाम ही बेच लिखा दिता जबकि ऑलरेडी मैरिड ने तुसी मैरिड हो थोड़ी कोठी जी ज्वाइंट है वह भी हिस्सा है तो थोड़ा भी उन्ना ही हिस्सा है तो थानू दुनिया की कोई भी ताकत आन के कोठी में कढ़ नहीं सकती अतना ही जिंदा कोई ला सकता है असं जे नहीं जकीन तो असं लोगों को पछ लेंगे परिवारों को पछ लेंगे जो मेरे परिवार ने इस वे कैनेडा च जां किसी विदेश वास्ते सानू कॉल करना कि यह जो डराई दी है मैं सलाह दी है यह ठीक है मेरे मुताबिक इनू उस कोठी नू जिंदा खोल के उस कोठी में चल जाना चाहिए आ कि उस कोठी में तुसी उस कोठी में जेल चो आण के गए भी हो मुड़ के गए नहीं अंदर? नहीं जी मैं घरे नहीं गया उत्थे भग गई इधर। मिस्टेक है तेरी तुसी कल नू जाओ थोड़े को रजिस्ट्री थोड़े कोल है थोड़ा नाम लिखा होया तुसी कल नू खोल लो जिंदे तोड़ दो ठीक है जी। तुसी किसे वकील दी जे तुसी डरदे हो वकील दी सलाह ले लो कि जो जे तुम कह रहे हो मेरे जो तुम मैं कह रहे हो थोड़े दसन के मुताबिक कहने के मुताबिक मैं कह रहा मेक श्योर कि यह रजिस्ट्री थोड़ा मियाँ बीबी दोनों का ना है तो थोड़े को पूरा हक है उसे जाने का। यह श्योर है कि उस प्रॉपर्टी में थोड़ा ना है? हाँ जी मैं फोटो दे सकता सुनो जी मेरा व्हाट्सएप मैं सर पे पूछ रहा जो थोड़ा ना है तुम भी जानते क्यों नहीं हो? मेरे मुताबिक इनू अपनी जिंदगी जिहड़ी है उस कोठी विच जाना चाहिदा ते कोठी विच जाके रहे और मेरा ख्याल नहीं कि इहदी वाइफ उस कोठी वल आवेगी कदे भी जिंदगी विच। की गल तुहाडा कि कोठी जिहड़ी इहदी है इहदा ना आ इन्हें अपनी कोठी बना के वह नाम बच्च पवाया जे ना भी पाँगा तो भी आटोमैटिकली हसबेंड वाइफ है तो जॉइंट प्रॉपर्टी हो जाती है। सो आप सू कॉल करो जो मैं कह रहा कानून के मुताबिक ठीक है जो कानून जरा आग्ञा नहीं दिता गिव मी कॉल प्लीज नंबर है साढ़ा 416-785-0680 सू कॉल करो ताकि एडवाइस ले सके प्लीज सू गिव कॉल साढ़े कॉल की डीक बच्चा इन कोठी में जाना चाहिए अपने नहीं जाना चाहिए थोड़े की विचार है? हाँ जी कॉलर तुम कहना चाहते हो मेरे मुताबिक इन कोठी में चल जाना चाहिए क्योंकि उस रजिस्ट्री के फोटो भी है तो वाइफ की भी है क्योंकि दोनों का शेयर है। की हाल की कल तुहाडा? बस मैं लाइन ते जी। जी लाइन ते आ। ओ शुक्रिया मैं दोबारा फिर अपने मैं टाइम देना पाया एक काके ने पता गल की है जी ये कहता कोठी वे नौ करा दे इनू पुछ लो थोड़ा जि टाइम कह के गया बी वो लड़की कहते थी मेरे नौ करा दे हूँ मैनू नहीं पता भी इस टाइम ने अपना बच्चा रखा ज नहीं रखा ਇਹ ਤੁਹਾਡੇ ਏਅਰ ਤੇ ਇਹਨੇ ਗੱਲ ਕਹੀ ਆ ਬਈ ਉਹ ਲੜਕੀ ਕਹਿੰਦੀ ਨਾ ਮੈਂ ਤਾਂ ਆਊਂਗੀ ਬਈ ਇਹ ਤਾਂ ਇਹ ਵੀ ਪੁੱਛ ਲਓ ਵੀ ਤੈਂ ਹੱਥ ਵਧਾ ਲਏ ਜਾਂ ਮਤਲਬ ਰਹਿੰਦੇ ਨੇ ਫਿਰ ਤਾਂ ਹੁਣ ਕੋਈ ਜ਼ੋਰ ਜ਼ਾਰ ਵੀ ਚੱਲੂਗੀ ਮੈਂ ਤੁਹਾਡੇ ਏਅਰ ਤੇ ਗੱਲ ਸੁਣੀ ਸੀ ਤਾਂ ਸਲਾਹ ਦਿੰਦਾ ਵੀ ਆਪਣਾ ਹੱਥ ਵਧਾ ਚੁੱਕਿਆ ਜਾਂ ਕੋਈ ਆਪਣਾ ਬਹਿਸਾ ਰੱਖ ਲਿਆ। ਹਾਂਜੀ ਇੱਕ ਸੈਕਿੰਡ ਬਲਕਾਨ ਸਿੰਘ ਮੇਕ ਸ਼ੁਰ ਹੋਵੋ ਕਿ ਜਦੋਂ ਤੁਸੀਂ ਤੁਹਾਡੀ ਵਾਈਫ ਕਹਿੰਦੀ ਸੀ ਕੋਠੀ ਮੇਰੇ ਨਾਂ ਕਰਾ ਜਾਂ ਉਹਦੇ ਕਹਿਣ ਦਾ ਭਾਵ ਸੀ ਕੋਠੀ ਦੇ ਵਿੱਚ ਮੇਰਾ ਵੀ ਨਾਂ ਪਵਾ ਸੋ ਦੋ ਚੀਜ਼ਾਂ ਵਿੱਚ ਫਰਕ ਹੈ ਜੇ ਤੁਹਾਡੀ ਰਜਿਸਟਰੀ ਹੋਈ ਆ ਰਜਿਸਟਰੀ ਵੇਲੇ ਤੁਹਾਡਾ ਨਾਂ ਉਸ ਰਜਿਸਟਰੀ ਵਿੱਚ ਬੋਲਦਾ ਆ ਤੇ ਤੁਹਾਡੀ ਵਾਈਫ ਤਾਂ ਦੋਨਾਂ ਦਾ ਨਾਂ ਬੋਲਦਾ? ਹਾਂਜੀ ਦੋਨਾਂ ਦਾ ਨਾਂ ਬੋਲਦਾ ਜੀ। ਹਾਂਜੀ ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ ਮੇਰੇ ਮੁਤਾਬਕ ਇਹ ਕੋਠੀ ਜਾ ਸਕਦਾ ਕੀ ਗੱਲ ਤੁਹਾਡਾ? ਬਸ ਜੀ ਫਿਰ ਤਾਂ ਠੀਕ ਹੈ ਜੀ ਬਸ ਮੈਨੂੰ ਆਹੀ ਸੀ ਦੁਬਾਰਾ ਫਿਰ ਆਉਣਾ ਪਿਆ ਮਤਲਬ ਮੇਰੇ ਲੜਕੇ ਨੇ ਪਹਿਲਾਂ ਕਿਹਾ ਸੀਗਾ ਬਈ ਉਹ ਕਹਿੰਦੀ ਮੈਂ ਤਾਂ ਇੰਡੀਆ ਆਉਂਗੀ ਕੋਠੀ ਮੇਰੇ ਨਾਂ ਲਵਾ ਫਿਰ ਤਾਂ ਤੁਸੀਂ ਸਲਾਹ ਦੇ ਚੁੱਕੇ ਹੋ ਸਾਡੀ ਸਲਾਹ ਤੇ ਲੋੜ ਹੀ ਨਹੀਂ ਬਾਕੀ ਤੁਸੀਂ ਮੈਨੂੰ ਪਤਾ ਜੇ ਕੋਈ ਮਾੜੀ ਮੋਟੀ ਹੈਲਪ ਹੋਈ ਤੁਸੀਂ ਇੰਨੀ ਕੀ ਕਰ ਸਕਦੇ ਹੋ ਬਾਕੀ ਤਾਂ ਬਾਹਰਲਾ ਤਾਂ ਹੁਣ ਛੱਡ ਦੇਵੇ ਕਿਉਂਕਿ ਇੰਟਰਵਿਊ ਦੇ ਵਿੱਚੋਂ ਵੀ ਕੱਕਾ ਰਹਿ ਗਿਆ ਬਾਹਰਲਾ ਤਾਂ ਹੁਣ ਚੱਤ ਚੋਂ ਕੱਢ ਦੇਵੇ ਠੀਕ ਹੈ ਨੀ ਕੋਠੀ ਆਪਣਾ ਜਿਵੇਂ ਕਹਿੰਦੇ ਨਾ ਬੜਾ ਨੁਕਸਾਨ ਹੋਇਆ ਕੱਕੇ ਦਾ ਬਸ ਇਹਦਾ ਇੰਨਾ ਕਿ ਮੈਂ ਤਾਂ ਸਲਾਹ ਦੇਊਂਗਾ ਮੈਨੂੰ ਦੁਬਾਰਾ ਫਿਰ ਆਉਣਾ ਪਿਆ ਸੀ ਬਹੁਤ ਮਿਹਰਬਾਨੀ ਬਲਕਾਨ ਸਿੰਘ ਜੀ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਕਾਨੂੰਨ ਦੇ ਮੁਤਾਬਕ ਜੋ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਨਾਂ ਕੋਠੀ ਵਿੱਚ ਹੈ ਤੁਹਾਡੀ ਵਾਈਫ ਦਾ ਵੀ ਕੋਠੀ ਵਿੱਚ ਨਾਂ ਪਵਾਇਆ ਹੁਣ ਕਹਿ ਕੇ अच्छा हुण तुहाडे नाल किन्ने साल हो गए गल नहीं कीती असीं स्टोरी नूं वाइंड अप कर रहे ते वन साइड स्टोरी नूं ते पॉज़ कर रहे हां हो सकदा कि तुहाडी वाइफ नाल असीं कल नूं गल करिए तुहाडी वाइफ सानूं कॉल करे तुसीं सानूं अपनी वाइफ दी तस्वीरां भेजो ताकि असीं टेलीकास्ट कर सकीए टीवी ते लोकां दस सकीए कि इह लेडी कैनेडा विच इक फ्रॉड करके इमीग्रेशन लई है इहने पिंड दे लोकां दे नाल इमीग्रेशन लै के कैनेडा च आई है अते पैसे दे के इमीग्रेशन लई है। सो इह जोगिंदर कौर ते दर्शन सिंह जिन्हां दे नाल उहनां दी कुड़ी बण के आई है इन्होंने बच्चे किन्ने ने अपने पता तुहानूं कुछ जोगिंदर कौर ते दर्शन सिंह दे?
दर्शन कर दे तीन बच्चे की ने बच्चे उन्होंने बच्चे के दो बच्चे इंडिया ही, एक कनाडा जगह से नहीं तीन बच्चे थे बच्चे मेरे कहने भाव है मुंडे कुड़िया अडोप्ट की अडोप्ट नहीं की पैसे थोड़े जगे ने कहा कि असि पैसे दे के अपनी भैन भेज रहे हैं तो फिर तेरा रिश्ता अपनी भैन ना करांगे नहीं जी जो इन्होंने गुड्डी पाई है फैमिली केस दे बेचे जग्गे सिंह दी लव मैरिज हुई थी जग्गा सिंह मैरिड सी इतो तलाक होया जी वो कुड़ी नूं एयरपोर्ट तो लैन गया सी जिन्हां लव मैरिज हुई है वो टैक्सी चलांदा जग्गा सिंह गड्डी गड्डी जो टैक्सी चलांदे गुड्डी कुड़ी सी जिहड़ी बाहरों आई सी वह मोगे दी सी जी ठीक है वह इतो लैन गया वो कुड़ी कहिंदी विआह करना करना वह कहिंदा मैं तां मैरिड है कहिंदी कोई नहीं तू डाइवोर्स आ जी घर वालों पुछ के दे दे कहिंदी मैं तेरे नाल विआह कराउणा वह फिर जग्गा सिंह कहिंदा जग्गा सिंह ने यह गल आखी सी ठीक है ते कहदा कुड़ी कल नूं जावड़ी बाले चक्कर च पैंदी नहीं है जिहड़ा फर्स्ट पेज है ना रजिस्ट्री दा इहनूं पढ़ के सुना पता की है इहनूं पता नहीं भी नौ इहदे विच किवें आ इहदा नौ इस तरह वा उहदी उहदी वाइफ दा नौ वाइफ ऑफ बलकरन सिंह इंद्रजीत कौर वाइफ ऑफ बलकरन सिंह बलकरन सिंह शिवपाल सिंह इस तरह लिखा जी जल्दी होल्ड करदे आ और असीं प्रोग्राम नूं अगे प्रोसीड करदे आ और असीं देखदे आ कि क्योंकि सत पढ़िया पंजाबी भी नहीं पढ़ सकदा कमाल दी गल कोठी जाण दी सलाह ना दिओ हाले हांजी कोठी च जाण दी सलाह ना दिओ हाले ताला तोड़ के नहीं पर इन्हे ये गल कही है ये कह रहा है तुसी भेज रहे व्हाट्सएप ते जल्दी नाल हां वो मंगा लो एक सेकंड होल्ड करो सिस्टम कमर्शियल